तो वेलकम बैक स्टूडेंट, ਤੁਹਾਡਾ ਸਭ ਦਾ ਸਵਾਗਤ ਹੈ ਨੋਟਿਕ ਲਰਨਿੰਗ ਦੇ ਵਿੱਚ। ਠੀਕ ਆ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਐਪਟੀਟਿਊਡ ਦੀ ਕਲਾਸਿਸ ਸਟਾਰਟ ਕੀਤੀਆਂ ਹੋਈਆਂ ਤੇ ਐਪਟੀਟਿਊਡ ਦੀ ਵੀਡੀਓਜ਼ ਚੱਲ ਰਹੀਆਂ ਆਪਣੀਆਂ। ਆਪਾਂ ਐਪਟੀਟਿਊਡ ਦੇ ਵਿੱਚ ਹੀ ਕੰਟੀਨਿਊ ਕਰਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਜਾਂ ਤਿੰਨ ਕੁਐਸਚਨਸ ਕਰਾਂਗੇ ਐਪਟੀਟਿਊਡ ਦੇ ਨੰਬਰ ਸਿਸਟਮ ਦੇ ਨਾਲ ਰਿਲੇਟਡ। ਤੇ ਆਪਣੇ ਕੋਲ ਫਸਟ ਕੁਐਸਚਨ ਹੈਗਾ ਇਹ ਕੁਐਸਚਨ, when 12 10 12 is divided by 12, the remainder is option ਦੇ ਰੱਖੇ ਆਪਾਂ ਨੂੰ 0 2 3 4। ਠੀਕ ਹੈ, ਆਪਾਂ ਨੂੰ ਆਪਸ਼ਨ ਦੇ ਰੱਖੇ ਨੇ ਇਹ। ਮਤਲਬ ਇਹ ਸਿੰਪਲ ਜਿਹਾ ਕੁਐਸਚਨ ਆ, ਜਿਵੇਂ ਆਪਾਂ ਛੋਟੀਆਂ ਕਲਾਸਾਂ ਦੇ ਵਿੱਚ ਕੁਐਸਚਨਸ ਕਰਦੇ ਆਏ ਆ ਡਿਵਾਈਡ ਦੀ, ਉਹ ਸਿੰਪਲ ਆਪਾਂ ਡਿਵਾਈਡ ਕਰਨਾ ਨੇ। ਆਪਾਂ ਕੀ ਕਰਾਂਗੇ, ਜੋ ਵੈਲਿਊਜ਼ ਆਪਾਂ ਨੂੰ ਦਿੱਤੀ ਹੋਈ ਆ ਸੋਲੂਸ਼ਨ, ਜੋ ਵੈਲਿਊ ਆਪਾਂ ਦਿੱਤੀ ਹੋਈ ਹੈ ਦਿੱਤੀ ਵੈਲਿਊ 12 10 12, ਇਹਨੂੰ ਆਪਾਂ ਰੱਖਾਂਗੇ ਵਿੱਚ ਤੇ 12 ਨਾਲ ਡਿਵਾਈਡ ਕਰਾਂਗੇ। ਪਹਿਲਾਂ ਇਹ ਕੀ ਜਾਊਗਾ 1 ਤੇ ਜਾਊਗਾ 12, ਇਹ ਹੋ ਗਿਆ 0 ਉੱਪਰ ਤਾਂ 1। ਠੀਕ ਹੈ, ਵੀ 12 1 ਤੇ ਜਾਂਦਾ ਆਪਾਂ ਤਾਂ 0 ਲਾਵਾਂਗੇ, ਫਿਰ 10 ਆ ਗਿਆ, 12 10 ਤੇ ਨਹੀਂ ਜਾਂਦਾ ਫਿਰ 0 ਲਗਾ ਦਾਂਗੇ। ਠੀਕ ਹੈ, ਫਿਰ ਉੱਪਰ ਤੇ ਆ ਗਿਆ 1। ਓਕੇ, ਹੁਣ ਇਹ ਕਿੰਨੇ ਤੇ ਜਾਊਗਾ 12 8 ਦਾ 96। ਠੀਕ ਹੈ, ਡਿਵਾਈਡ ਕਰਾਂਗੇ ਨਾ ਮਾਈਨਸ ਕਰਾਂਗੇ, ਮਾਈਨਸ करके कितना आ जाऊगा 5। ओके, ऊपर तक 2 ਤੇ ਹੁਣ ਫਿਰ ਜਾਊਂਗਾ 4 ਤੇ 12 4 ਦਾ 48 ਡਿਵਾਈਡ ਹੋ ਗਿਆ ਤੇ ਰਿਮਾਈਂਡਰ ਕੀ ਆ ਗਿਆ ਆਪਣੇ ਕੋਲ, ਰਿਮਾਈਂਡਰ ਆ ਗਿਆ ਆਪਣੇ ਕੋਲ 4। ਸੋ 4 ਇਜ਼ ਦਾ ਆਂਸਰ ਆਫ ਦਿਸ ਕੁਐਸਚਨ। ਤੇ ਸਿੰਪਲ ਵੇ ਤਰੀਕੇ ਨਾਲ ਆਪਾਂ ਇਹ ਕੁਐਸਚਨ ਸੋਲਵ ਕਰ ਕਰਾਂਗੇ। ਨੈਕਸਟ ਚੱਲਦੇ ਆਪਾਂ ਕੁਐਸਚਨ ਦੇ ਉੱਪਰ। ਨੈਕਸਟ ਕੁਐਸਚਨ ਆਪਣੇ ਕੋਲ ਹੈਗਾ 14, question number 2। ਕੀ ਹੈ question, find the quotient when 4 5 5 is divided by 5। ਸਿੰਪਲ ਜਿਹਾ ਕੁਐਸਚਨ, ਆਪਸ਼ਨਸ ਦੇ ਰੱਖੇ ਨੇ ਆਪਾਂ ਨੂੰ। ਆਪਸ਼ਨ ਏ ਹੈਗਾ 78, ਆਪਸ਼ਨ ਬੀ ਹੈਗਾ 48, ਆਪਸ਼ਨ ਸੀ ਹੈਗਾ 79, ਆਪਸ਼ਨ ਡੀ ਹੈਗਾ ਆਪਣੇ ਕੋਲ 89 ਤੇ ਆਪਸ਼ਨ ਈ ਵੀ ਇੱਕ ਨਨ ਆਫ ਅਬਾਊਟ। ਠੀਕ ਹੈ, ਤਾਂ ਸੋਲਵ ਕਰਾਂਗੇ ਇਹਨੂੰ। ਸਿੰਪਲ ਜਿਹਾ ਕੁਐਸਚਨ ਆ, ਸੇਮ ਵੈਲਿਊ ਆਪਾਂ ਸੇਮ ਥਿੰਗ ਆਪਾਂ ਉੱਥੇ ਅਪਲਾਈ ਕਰਾਂਗੇ ਜੋ ਆਪਾਂ ਲਾਸਟ ਕੁਐਸਚਨ ਦੇ ਵਿੱਚ ਅਪਲਾਈ ਕੀਤੀ ਆ। ਠੀਕ ਹੈ, ਕੀ ਕਰਾਂਗੇ ਆਪਾਂ ਕਰਾਂਗੇ ਡਿਵਾਈਡ ਕਰਾਂਗੇ। ਆਪਾਂ ਡਿਵੀਜ਼ਨ ਆਪਾਂ ਦੇ ਰੱਖਿਆ 4 5 5। ਠੀਕ ਹੈ, ਤਾਂ ਡਿਵੀਡੈਂਡ ਦੇ ਰੱਖਿਆ ਆਪਾਂ ਨੂੰ, डिविडेंड ਦੇ ਰੱਖਿਆ ਆਪਾਂ ਨੂੰ 4 5 5। ਡਿਵੀਜ਼ਨ ਹੈਗਾ ਆਪਣੇ ਕੋਲ 5, ਸਿੱਧਾ ਡਿਵਾਈਡ ਕਰਾਂਗੇ 4 5 5 ਡਿਵਾਈਡ ਬਾਈ 5। ਠੀਕ ਹੈ, ਜਿਹੜੇ ਬੱਚੇ ਸਿੱਧਾ ਸੋਲਵ ਕਰ ਸਕਦੇ ਹੋ ਸਿੱਧਾ ਸੋਲਵ ਕਰ ਸਕਦੇ, ਜਿਹੜੇ ਬੱਚੇ ਨਹੀਂ ਸੋਲਵ ਕਰ ਸਕਦੇ ਤਾਂ ਉਹੀ 올ਡ ਟੈਕਨੀਕ 4 5 5 ਆਪਾਂ 5 ਨਾਲ ਡਿਵਾਈਡ ਕਰਾਂਗੇ 9 5 ਦਾ 45। ਠੀਕ ਹੈ, ਉੱਪਰ ਦਾ ਗਿਆ 5 ਤੇ 1 5। ਤਾਂ ਆਪਣੇ ਕੋਲ ਕੀ ਆਇਆ ਆਂਸਰ, sorry 44 ਅੱਗੇ, ਸੌਰੀ 4 4 4 4 5 ਹੈ। ਗਲਤ ਹੋ ਗਿਆ ਕੁਐਸਚਨ, ਸੇਮ ਕਰਾਂਗੇ 4 4 5। ਠੀਕ ਹੈ, 5 ਤੇ ਕਰਾਂਗੇ ਡਿਵਾਈਡਰ ਨੂੰ, ਫਿਰ 8 5 ਦਾ 40 ਕਿੰਨਾ ਵਜੇਗਾ 45, 9 ਤੇ ਗਿਆ 45। अपने क्लास 70 आ गया 89।
89 is the answer of this question. ठीक है, एक क्वेश्चन और करेंगे अपना, कंटिन्यू करेंगे क्वेश्चन नंबर थर्ड क्वेश्चन की है अपने को, कहना व्हाट इज द रिमाइंडर। ठीक है, थोड़े ਜਿਹਾ ਟ੍ਰਿਕੀ ਕੁਐਸਚਨ ਕਰਦੇ ਹਾਂ ਜਿਹਦੇ ਵਿੱਚ ਆਪਾਂ ਨੂੰ ਰਿਮਾਈਂਡਰ ਦੇ ਰੱਖਿਆ ਹੋਊਗਾ, ਡਿਵੀਜ਼ਰ ਦੇ ਰੱਖਿਆ ਹੋਊਗਾ, ਕੁਐਸਚਨ ਦੇ ਰੱਖਿਆ ਹੋਊਗਾ, ਫਿਰ ਆਪਾਂ ਡਿਵੀਡੈਂਡ ਪਤਾ ਕਰਨਾ ਕਿੱਦਾਂ ਕਰਾਂਗੇ। ਜਿਵੇਂ ਆਪਾਂ ਨੂੰ ਕੁਐਸਚਨ ਦੇ ਰੱਖਿਆ ਫਾਈਂਡ the dividend when divisor is 13, okay, quotient is 30 and remainder is 12। ऑप्शंस दे रखे हैं अपन, ऑप्शन ए की है अपने को 402, ऑप्शन बी हैगा अपने को 543, ऑप्शन सी हैगा अपने को 436, ऑप्शन डी हैगा अपने को 455, तो ऑप्शन ई हैगा अपने को नन ऑफ दीज। ओके, तो आप की करेंगे, क्वेश्चन स्टार्ट करेंगे। पहला की करेंगे, अपने को डिवीजर दे रखे, सोल्यूशन करते हैं ਆਪਾਂ क्वेश्चन में सोल्यूशन दिया अपन भी की देखिए, डिवीजर दे रखे d is equal to 13, quotient q equals to 30 ਤੇ r equal to 12 ਤੇ ਡਿਵੀਡੈਂਡ ਆਪਾਂ ਬਿਗ ਡੀ ਪਤਾ ਕਰ। ਠੀਕ ਹੈ, ਤਾਂ ਕੀ ਕਰਾਂਗੇ ਆਪਾਂ, ਸਿੱਧਾ ਸਿੰਪਲ ਜਿਹਾ ਫਾਰਮੂਲਾ d equal to d into q plus r। ਠੀਕ ਹੈ, ਡਿਵੀਜ਼ਰ ਤੇ ਕੁਐਸਚਨ ਨੂੰ ਆਪਾਂ ਮਲਟੀਪਲਾਈ ਕਰ ਦਾਂਗੇ ਤੇ r ਨੂੰ ਰਿਮਾਈਂਡਰ ਨੂੰ ਆਪਾਂ ਪਲੱਸ ਕਰ ਦੇਣਾ। ਕੀ ਕਰਾਂਗੇ ਆਪਾਂ, ਤੇ ਕੀ ਕਰਾਂਗੇ 13 into 30 plus 12। ठीक है, 13 ਨੂੰ 30 ਨਾਲ ਮਲਟੀਪਲਾਈ ਕਰਾਂਗੇ, ਕਿੰਨਾ ਆ ਗਿਆ 390 plus 12 कितना आ गया, 12 प्लस करते 402 is the answer of this question, option A। ठीक है, इस तरीके ਨਾਲ ਆਪਾਂ ਕੀ ਹੈ ਨੰਬਰ ਸਿਸਟਮ ਦੇ ਕੁਐਸਚਨਸ ਕਰ ਸਕਦੇ ਨੇ। ਠੀਕ ਹੈ, ਐਪਟੀਟਿਊਡ ਦੀ ਨੰਬਰ ਸੀਰੀਜ਼ ਦੀ ਇੰਪੋਰਟੈਂਟ ਕੁਐਸਚਨਸ ਨੈਕਸਟ ਟੌਪਿਕ, ਨੈਕਸਟ ਵੀਡੀਓਜ਼ ਵਿੱਚ ਆਪਾਂ ਨੈਕਸਟ ਸੀਰੀਜ਼ ਸਟਾਰਟ ਕਰਾਂਗੇ, ਨੈਕਸਟ ਟੌਪਿਕ ਸਟਾਰਟ ਕਰਾਂਗੇ। ਉਦੋਂ ਤੱਕ ਅਗਰ ਤੁਸੀਂ ਐਪਟੀਟਿਊਡ ਦਾ ਮੌਕ ਟੈਸਟ ਦੇ ਲਈ ਪ੍ਰੈਕਟਿਸ ਕਰਨਾ ਚਾਹੁੰਦੇ ਹੋ, ਦੈਨ ਤੁਸੀਂ ਥੱਲੇ ਦਿੱਤੇ ਗਏ ਡਿਸਕ੍ਰਿਪਸ਼ਨ 'ਚ ਲਿੰਕ ਦਿੱਤਾ ਗਿਆ ਹੈ ਟੈਸਟ ਸੀਰੀਜ਼ ਕਰਕੇ, ਤੁਸੀਂ ਟੈਸਟ ਸੀਰੀਜ਼ ਤੇ ਜਾ ਕੇ ਮੌਕ ਟੈਸਟ ਦੇ ਸਕਦੇ ਹੋ ਤੇ ਦੇਖ ਸਕਦੇ ਹੋ ਕਿ ਹਾਂ ਤੁਸੀਂ ਕਿੰਨੇ ਕੁ ਐਲੀਜੀਬਲ ਹੋ ਗਏ ਆ ਐਪਟੀਟਿਊਡ ਕਰਨ ਵਾਸਤੇ। ਤੇ ਮੌਕ ਟੈਸਟ ਦੇ ਵਿੱਚ ਤੁਹਾਨੂੰ ਨੰਬਰ ਸੀਰੀਜ਼ ਦੇ ਹੀ ਕੁਐਸਚਨਸ ਮਿਲਣਗੇ ਤੇ ਉਦੋਂ ਤੱਕ ਜੁੜੇ ਰਹੋ ਨੋਟੈਕ ਲਰਨਿੰਗ ਦੇ ਨਾਲ। ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਸਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ।